ਬਟਾਲਾ ਚ ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਇਸ ਵਾਰ ਇਹ ਪੁਰਬ 3-5 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸੁਲਤਾਨਪੁਰ ਲੋਧੀ ਤੋਂ ਬਰਾਤ ਰੂਪੀ ਨਗਰ ਕੀਰਤਨ ਬਟਾਲਾ ਦੀ ਧਰਤੀ ਤੇ ਪਹੁੰਚਦਾ ਹੈ। ਦੇਸ਼ ਵਿਦੇਸ਼ ਤੋਂ ਲੱਖਾਂ ਦੀ ਤਾਦਾਦ ਚ ਸੰਗਤ ਇਸ ਸਮਾਰੋਹ ਚ ਸ਼ਾਮਿਲ ਹੋਣ ਪਹੁੰਚਦੀ ਹੈ, ਪਰ ਇਸ ਸਾਲ ਬਟਾਲਾ ਦੀਆਂ ਸੜਕਾਂ ਤੇ ਸੀਵਰੇਜ ਹਾਲਾਤ ਬੱਦਲ ਦਿਖਾਈ ਦੇ ਰਹੇ ਨੇ। ਇੰਨਾ ਹੀ ਨਹੀਂ, ਸਟਰੀਟ ਲਾਈਟਸ ਵੀ ਬੰਦ ਪਈਆਂ ਨੇ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਖਿਲਾਫ ਰੋਸ ਮਾਰਚ ਕੱਢਿਆ। ਮੈਂ ਗੁਰੂ ਨਾਨਕ ਦੇਵ ਜੀ ਦੇ ਵਿਆਹ 'ਤੇ ਲੱਖ ਲੱਖ ਸਮੁੱਚੀ ਸੰਗਤ ਨੂੰ ਪਹਿਲਾਂ ਵਧਾਈ ਦਿੰਦਾ ਅਤੇ ਨਾਲ ਨਾਲ ਹੀ ਪ੍ਰਸ਼ਾਸਨ ਨੂੰ ਇਹ ਗੱਲ ਕਹਾਂਗਾ, ਵਾਰ ਵਾਰ ਪ੍ਰਸ਼ਾਸਨ ਕਹਿੰਦਾ ਜਾ ਸਟੀਲੈਂਡ ਸੀਵਰ ਅਤੇ ਗਲੀਆਂ ਨਾਲੀਆਂ ਸਭ ਕੁਝ ਠੀਕ ਠਾਕ ਆ, ਪਰ ਇੱਥੇ ਗੱਲੀਬਾਤੀ ਸਭ ਕੁਝ ਕਰ ਛੱਡਿਆ, ਠੀਕ ਕੱਖ ਨਹੀਂ ਹੈਗਾ। ਪਿਛਲੀ ਦਫ਼ਾ ਵੀ ਮੈਂ ਇੱਕ ਗੱਲ ਕਹੀ ਸੀ, ਮੈਂ SDO ਸੀਵਰ ਬੋਰਡ ਨੂੰ ਅਤੇ SDM ਦੀ ਮੌਜੂਦਗੀ ਵਿੱਚ ਗੱਲ ਕਹੀ ਸੀ, ਮੈਂ SDM ਸਾਹਿਬ ਜੇ ਕੋਈ ਘਟਨਾ ਹੋ ਗਈ ਸੀਵਰ ਬੋਰਡ ਦੇ ਤਾਂ ਜ਼ਿੰਮੇਦਾਰ ਤੁਸੀਂ ਹੋਵੋਗੇ, ਪਰ ਉਹ ਗੱਲ ਕਿਹੋ ਜਿਹੀ ਹੋ ਗਈ, ਕੁਦਰਤੀ ਪਰਮਾਤਮਾ ਵਾਲੇ ਗੱਲ ਹੋਈ, ਉਹ ਮੁੰਡਾ ਸੀਵਰ ਵਿੱਚ ਡੁੱਬ ਕੇ ਮਰ ਗਿਆ, ਪਰ ਇਹ ਪ੍ਰਸ਼ਾਸਨ ਦੇ ਕੋਈ ਜੂ ਨਹੀਂ ਸਰਕੀ। ਪਰ ਅਸੀਂ ਵਾਰ ਵਾਰ ਇਹ ਗੱਲ ਕਹਾਂਗੇ, ਜੇ ਆਰ ਕੀ ਗੱਲ ਹੋਈ ਇਹ ਪ੍ਰਸ਼ਾਸਨ ਨੂੰ ਜ਼ਿੰਮੇਦਾਰ ਹੋਏਗਾ, ਜਿਹੜਾ ਕੇਸ ਬਣੇਗਾ ਇਹਨਾਂ ਦੇ ਕਰਾਂਗੇ। ਉਧਰ SDM ਬਟਾਲਾ ਦੀ ਗੈਰ ਹਾਜ਼ਰੀ ਵਿੱਚ ਤਹਿਸੀਲਦਾਰ ਬਟਾਲਾ ਬਲਜਿੰਦਰ ਸਿੰਘ ਦੁਆਰਾ ਮੰਗ ਪੱਤਰ ਲੈਂਦੇ ਹੋਏ ਭਰੋਸਾ ਦਵਾਇਆ ਗਿਆ ਕਿ ਵਿਆਹ ਪੁਰਬ ਤੋਂ ਪਹਿਲਾਂ ਜਲਦ ਹੀ ਸਾਰੇ ਕੰਮ ਮੁਕੰਮਲ ਕੀਤੇ ਜਾਣਗੇ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜੀ, ਇਹਨਾਂ ਦੇ ਪ੍ਰਧਾਨ ਸਾਹਿਬ ਆਏ ਨੇ ਜੀ, ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਕਿ ਸ਼ਹਿਰ ਦੀਆਂ ਕੁਛ ਸੜਕਾਂ ਨੇ ਜਿਨ੍ਹਾਂ ਦਾ ਕੁਛ ਬੁਰਾ ਹਾਲ ਹੋ ਗਿਆ, ਮੀਂਹ ਕਾਰਨ ਵੀ ਕੁਛ ਹੋਰ ਰੀਜ਼ਨ ਵੀ ਹੋ ਸਕਦੇ ਨੇ ਜੀ। 5 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ ਸਮਾਗਮ ਅਸੀਂ ਇੱਥੇ ਸੈਲੀਬ੍ਰੇਟ ਕਰਦੇ ਹਾਂ, ਉਹਦੇ ਰਿਲੇਟਡ ਇਹਨਾਂ ਦਾ ਮੰਗ ਹੈ ਕਿ ਜਿੰਨੀਆਂ ਸੜਕਾਂ ਨੇ ਜਿੰਨੇ ਰਾਹ ਨੇ ਉਹਨਾਂ ਨੂੰ ਠੀਕ ਕੀਤਾ ਜਾਵੇ। SDM ਸਾਹਿਬ ਨੇ ਆਪਣੇ ਵੱਲੋਂ ਇਸ ਵਾਸਤੇ ਮੀਟਿੰਗਾਂ ਪਹਿਲਾਂ ਹੀ ਕਰ ਲਈਆਂ ਨੇ, ਕੁਛ ਦਿਨ ਪਹਿਲਾਂ ਇੱਕ ਐਮਰਜੈਂਸੀ ਮੀਟਿੰਗ ਵੀ ਕੀਤੀ ਗਈ ਹੈ। ਜਿਹੜੇ ਟੈਂਡਰਿੰਗ ਨੇ ਜਿਹਨਾਂ ਪੱਕੀ ਸੜਕਾਂ ਦੇ ਹੋ ਗਏ ਨੇ ਜੀ, ਜਿਹੜੀਆਂ ਦੂਸਰੀਆਂ ਕੁਛ ਕੱਚੀਆਂ ਸੜਕਾਂ ਨੇ ਜਾਂ ਕੁਛ ਰਹਿੰਦੀਆਂ ਨੇ ਉਹਨਾਂ 'ਤੇ ਪੈਚਵਰਕ ਸਟਾਰਟ ਕਰਾ ਦਿੱਤੇ ਗਏ ਨੇ, ਅਤੇ ਕੋਸ਼ਿਸ਼ ਹੋਵੇਗੀ ਕਿ ਬਾਬਾ ਜੀ ਦਾ ਵਿਆਹ ਜਿਹੜਾ ਸ਼ਾਂਤੀਪੂਰਵਕ ਅਤੇ ਸੁਚੱਜੇ ਢੰਗ ਨਾਲ ਮਨਾਇਆ ਜਾਵੇ। ਖੈਰ, ਪ੍ਰਦਰਸ਼ਨ ਕਰ ਰਹੇ ਮੈਂਬਰਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਜਲਦ ਬਟਾਲੇ ਦੇ ਬਦਤਰ ਹਾਲਾਤਾਂ ਨੂੰ ਨਾ ਸੁਧਾਰਿਆ ਤਾਂ ਉਹ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ਼ ਸਖ਼ਤ ਕਦਮ ਚੁੱਕਦੇ ਹੋਏ ਰੋਸ ਧਰਨੇ 'ਤੇ ਬੈਠਣਗੇ। ਬਟਾਲਾ ਤੋਂ ਨਿਤਿਨ ਲੂਥਰਾ ਦੀ ਰਿਪੋਰਟ, ਡੇਲੀ ਪੋਸਟ, ਪੰਜਾਬੀ। ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਤਾਂ January 2020 ਦੇ ਦਾਖਲੇ ਖੁੱਲ੍ਹ ਚੁੱਕੇ ਹਨ। ਯੂਨੋ SDS, non-SDS, ਯੂਨੀਵਰਸਿਟੀ ਪ੍ਰਣਾਲੀ ਦੇ ਅੰਦਰ ਤੁਸੀਂ ਜਨਵਰੀ ਸੈਸ਼ਨ ਦੇ ਲਈ ਦਾਖਲਾ ਲੈ ਕੇ ਟਾਈਮ ਸਿਰ ਆਪਣਾ ਵੀਜ਼ਾ ਫਾਈਲ ਕਰ ਸਕਦੇ ਹੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ। ਕੀ ਤੁਸੀਂ ਕੈਨੇਡਾ ਜਾ ਕਰਕੇ ਪੜ੍ਹਾਈ ਕਰਨਾ ਚਾਹੁੰਦੇ ਹੋ? IELTS 1 ਮਡਿਊਲ 5.5 ਬੈਂਡ ਹੋਣ ਕਰਕੇ ਸਪਨਾ ਤੁਹਾਡਾ ਪੂਰਾ ਨਹੀਂ ਹੋ ਪਾ ਰਿਹਾ? ਆਪਣੇ ਸ਼ਹਿਰ 'ਚ ਹੋ ਰਹੇ ਸੈਮੀਨਾਰ ਦਾ ਹਿੱਸਾ ਬਣੋ। ਹੁਣੇ ਕਾਲ ਕਰੋ 90419 90419।